ਹੁਣ ਤੁਹਾਡੇ ਸਾਹਮਣੇ ਜ਼ਾਕਰੀਆ ਅਲੇ ਬੈਤ ਜਨਾਬ ਤੁਕੀਰ ਅਬਾਸ ਜਾਫਰੀ ਆਫ ਬਾਗ ਸਈਦਾਂ ਜ਼ਿਕਰੇ ਮੁਹੰਮਦ ਵਾਲੇ ਮੁਹੰਮਦ ਬਿਆਨ ਫਰਮਾਨੀ ਇਬਾਦਤ ਤੇ ਦਰੂਦ ਮੁਹੰਮਦ ਵਾਲੇ ਮੁਹੰਮਦ ਦੀ ਜ਼ਾਤ ਤੇ ਸਰ ਮਿਲ ਕੇ ਕਬੂਲ ਅੱਲਾਹ ਤਕਰੀਬਨ ਲੰਗਰ ਵੀ ਸਾਰੇ ਕਰ ਰਹੇ ਹੋ ਅਤੇ ਪੱਖੇ ਵੀ ਲੱਗੇ ਹੋਏ ਨੇ ਬੁਲੰਦ ਆਵਾਜ਼ ਨਾਲ ਆਲੇ ਮੁਹੰਮਦ ਦੀ ਜ਼ਾਤ ਤੇ ਦਰੂਦ ਪੜ੍ਹੋ ਆਪਣੇ ਆਪਣੇ ਮਰਹੂਮੀਨ ਦੀ ਬਖਸ਼ਿਸ਼ ਵਾਸਤੇ ਸਾਰੇ ਬੁਲੰਦ ਆਵਾਜ਼ ਨਾਲ ਦਰੂਦ ਪੜ੍ਹੋ ਦਰੂਦ ਪੜ੍ਹੋ ਆਲੇ ਮੁਹੰਮਦ ਦੀ ਜ਼ਾਤ ਤੇ ਸਾਰੇ ਬਾਜਮਾਤ ਹੋ ਕੇ ਬੁਲੰਦ ਆਵਾਜ਼ ਨਾਲ ਦਰੂਦ ਪੜ੍ਹੋ ਨਾਰਾਏ ਤਕਬੀਰ ਅੱਲਾਹੁ ਅਕਬਰ ਬੁਲੰਦ ਆਵਾਜ਼ ਨਾਲ ਨਾਚੇ ਸੋ ਨਾਰਾਏ ਤਕਬੀਰ ਅੱਲਾਹੁ ਅਕਬਰ ਨਾਰਾਏ ਰਿਸਾਲਤ ਯਾ ਰਸੂਲ ਅੱਲਾ ਨਾਰਾਏ ਰਿਸਾਲਤ ਯਾ ਰਸੂਲ ਅੱਲਾ ਨਾਰਾਏ ਹੈਦਰੀ ਨਾਰਾਏ ਹੈਦਰੀ ਹੁਸੈਨੀਅਤ ਹੁਸੈਨੀਅਤ ਯਜ਼ੀਦੀਅਤ ਯਜ਼ੀਦੀਅਤ ਅਹਿਲ ਬੈਤ ਦੇ ਦੁਸ਼ਮਣ ਤੇ ਲਾਨਤ ਅਹਿਲ ਬੈਤ ਦੇ ਦੁਸ਼ਮਣ ਤੇ ਲਾਨਤ ਦਰੂਦ ਆਲੇ ਮੁਹੰਮਦ ਦੀ ਜ਼ਾਤ ਤੇ ਸਾਰੇ ਬਾਜਮਾਤ ਹੋ ਕੇ ਪੜ੍ਹੋ ਅੱਲਾਹੁਮਾ ਸੱਲੇ ਅਲਾ ਵੋ ਨੂਰ ਲਾ ਜੋ ਨੂਰੇ ਜਲੀ ਸੇ ਊਚਾ ਹੋ ਜ਼ਿਕਰ ਹੈ ਮੁਹੰਮਦ ਆਲੇ ਮੁਹੰਮਦ ਦਾ ਜ਼ਾਕਿਰ ਅੱਲਾ ਹੈ ਉਸ ਜ਼ਾਕਰੀ ਕੀਤੀ ਅਤੇ ਕੁਰਾਨ ਨਾਜ਼ਲ ਹੋਇਆ ਹੈ ਬੰਦਿਆਂ ਬਣਾ ਲਈਏ ਵੰਡ ਜ਼ਿਕਰ ਹੁਸੈਨ 'ਚ ਜਿਹੜੀ ਨਹੀਂ ਹੋਣੀ ਚਾਹੀਦੀ ਬੰਦੇ ਜ਼ਾਕਰ ਮਰਜ਼ੀ ਦਾ ਸੁਣਦੇ ਨੇ ਲੰਗਰ ਮਰਜ਼ੀ ਦਾ ਕਰਦੇ ਨੇ ਹੁਸੈਨ ਬਾਦਸ਼ਾਹ ਦੀ ਮਜਲਿਸ 'ਤੇ ਆਉਂਦੇ ਮਰਜ਼ੀ ਨਾਲ ਅਤੇ ਘਰ ਜਾ ਕੇ ਸ਼ਾਮ ਨੂੰ ਆਖਣੇ ਵੀ ਅਸੀਂ ਤਾਂ ਇਮਾਮ ਦੀ ਫੂੜੀ 'ਤੇ ਗਏ ਹੈ ਜਿਹਦੇ ਘਰ ਅਫਸੋਸ ਵਾਸਤੇ ਆਵੀਏ ਅਫਸੋਸ ਕਰੀਏ ਤਾਂ ਅਫਸੋਸ ਹੁੰਦਾ ਹੈ ਆਇਓ ਇਮਾਮ ਹੁਸੈਨ ਦੀ ਫੂੜੀ 'ਤੇ ਇਹ ਨਹੀਂ ਕਿ ਸਿਰਫ ਮੈਂ ਹਾਂ ਕੋਈ ਵੀ ਇਮਾਮ ਹੁਸੈਨ ਬਾਦਸ਼ਾਹ ਦਾ ਸਨਾ ਖਾਨ ਪੜ੍ਹੇ ਆਲਿਮ ਪੜ੍ਹੇ ਇਹ ਤੁਹਾਨੂੰ ਆਦੇਨ ਬੋਲੋ ਤਵੱਜੋ ਕਰੋ ਦਰੂਦ ਪੜ੍ਹੋ ਨਾਰਾ ਮਾਰੋ ਤੁਹਾਡੇ ਬੋਲਣ ਨਾਲ ਕੋਈ ਜ਼ਾਕਰ ਤਾਂ ਵੱਡਾ ਨਹੀਂ ਬਣਦਾ ਪਾਕ ਸੈਯਦਾ ਦੁਆ ਕਰਦੇ ਨੇ ਅਤੇ ਬੰਦਾ ਮੈਂਬਰ 'ਤੇ ਆਉਂਦੇ ਇਹ ਸਿਰਫ ਇਸ ਵਾਸਤੇ ਆਖਿਆ ਜਾਂਦਾ ਹੈ ਬੋਲੋ ਤਵੱਜੋ ਕਰੋ ਨਾਰਾ ਮਾਰੋ ਦਰੂਦ ਪੜ੍ਹੋ ਅਸਾਂ ਤਾਂ ਆਪਣੀ ਨੌਕਰੀ 'ਤੇ ਆ ਗਏ ਹਾਂ ਹਾਜ਼ਰ ਹੋ ਗਏ ਹਾਂ ਨੌਕਰੀ ਅਦਾ ਪੇ ਕਰਦੇ ਹਾਂ ਅਗਰ ਤੁਸੀਂ ਆਪਣੀ ਨੌਕਰੀ 'ਤੇ ਆਏ ਹੋ ਤਾਂ ਕੋਈ ਮੋਮਨ ਆਪਣੀ ਨੌਕਰੀ ਤੋਂ ਮਹਿਰੂਮ ਨਾ ਰਹਿ ਜਾਵੇ ਦਰੂਦ ਪੜ੍ਹੋ ਸਾਰੇ ਬੁਲੰਦ ਆਵਾਜ਼ ਨਾਲ ਇੱਕ ਦਫ਼ਾ ਆਲੇ ਮੁਹੰਮਦ ਦੀ ਜ਼ਾਤ ਹੁਣ ਇਹ ਗੱਲ ਆਖਣੀ ਪੈ ਗਈ ਵੀ ਜਿਹੜੇ ਇਹ ਜਵਾਨ ਹੋ ਨਾ ਤੁਸੀਂ ਥੋੜ੍ਹੇ ਥੋੜ੍ਹੇ ਅੱਗੇ ਹੋ ਜਾਓ ਚਲੋ ਬਜ਼ੁਰਗਾਂ ਕੋਲੋਂ ਤਾਂ ਨਾ ਆਉਣ ਹੋਇਆ ਅੱਗੇ ਆ ਜਾਓ ਬਾਦਸ਼ਾਹ
ਇੱਥੇ ਅੱਗੇ ਹੋ ਜਾਓ ਥੋੜ੍ਹੇ ਥੋੜ੍ਹੇ, ਪੱਖੇ ਤਾਂ ਸਾਰੇ ਇੱਕੋ ਜਿਹੇ ਲੱਗੇ ਨੇ, ਕੋਈ ਇਹ ਗੱਲ ਹੀ ਨਹੀਂ ਬਈ ਉਸ ਗੋਠੇ ਚੈਨ ਅਤੇ ਖਬਰ, ਬਸ ਇੱਥੇ ਅੱਗੇ ਆਓ। ਕਮ ਅਜ਼ ਕਮ ਤੁਸੀਂ ਸਫੇ ਅਜ਼ਾ ਵਿੱਚ ਆਉਂਦੇ ਹੋ, ਮਜਲਸ ਦਾ ਮਾਹੌਲ ਹੋਣਾ ਚਾਹੀਦਾ। ਵੋ ਨੂਰ ਲਾ ਜੋ ਨੂਰੇ ਜਲੀ ਸੇ ਉੱਚਾ ਹੋ, ਜ਼ਿਕਰੇ 'ਚ ਬੈਠਣਾ ਬਹੁਤ ਬੜੀ ਇਬਾਦਤ। ਵੋ ਨੂਰ ਲਾ ਜੋ ਨੂਰੇ ਜਲੀ ਸੇ ਉੱਚਾ ਹੋ, ਉਹ ਸ਼ਰਫ ਕਿਸੀ ਕਾ ਖੁਦਾ ਕੇ ਵਲੀ ਸੇ ਉੱਚਾ ਹੋ, ਤੂੰ ਜੰਗੇ ਬਦਰ ਸੇ ਚੱਲ ਔਰ ਫਤਿਹ ਮੱਕਾ ਤੱਕ, ਉਹ ਕਿਸੀ ਕਾ ਸਰ ਤੋਂ ਦਿਖਾ ਜੋ ਅਲੀ ਸੇ ਉੱਚਾ ਹੋ। ਹੈਦਰੀ ਯਾ ਅਲੀ ਅਲੈਹਿ ਸਲਾਤੁ ਵਸਲਾਮ। ਮੇਰਾ ਮੌਲਾ ਤੁਹਾਨੂੰ ਰੰਗ ਲਾਵੇ। ਘਰ ਹੈ ਸਾਡਾ, ਕੋਈ ਲੰਬੀ ਚੌੜੀ ਗੁਫ਼ਤਗੂ ਵੀ ਨਹੀਂ ਕਰਨੀ, ਨਾ ਹੀ ਜ਼ਿਆਦਾ ਲੰਬਾ ਪੜ੍ਹਨਾ ਹੈ। ਜ਼ਾਕਰੀਨ ਨੂੰ ਟਾਈਮ ਦੇਵਣਾ, ਜਿਹੜਾ ਟਾਈਮ ਦਿੱਤਾ ਨੇ ਉਸ ਟਾਈਮ ਵਿੱਚ ਮੁਕੰਮਲ ਨਮਾਜ਼ ਅਦਾ ਕਰਨੀ ਹੈ। ਆਪਣੇ ਆਪਣੇ ਗੁਨਾਹਾਂ ਦੀ ਔਰ ਸਾਡੇ ਗੁਨਾਹਾਂ ਦੀ ਬਖਸ਼ਿਸ਼ ਵਾਸਤੇ ਬੁਲੰਦ ਆਵਾਜ਼ ਨਾਲ ਦਰੂਦ ਪੜ੍ਹੋ। ਇਹ ਸਾਊਂਡ ਵਾਲਾ ਕਿੱਧਰ ਗਿਆ? ਆਊਜ਼ ਬਿੱਲਾਹ ਮਿਨਸ਼ ਸ਼ੈਤਾਨ ਰਜੀਮ, ਬਿਸਮਿਲ੍ਲਾ ਰਹਿਮਾਨ ਰਹੀਮ। ਮਿਲ ਕੇ ਪੜੋ ਸਲਵਾਤ। ਅਲਹਮਦੁਲਿਲਾ ਸਲਾਤੁ ਵਸਲਾਮੁ ਅਲਾ ਅਸ਼ਰਫਿਲ ਅੰਬੀਆ ਵਲ ਮੁਰਸਲੀਨ। ਮਿਲ ਕੇ ਪੜੋ ਸਲਵਾਤ। ਅਰਸਲਨਕਾ ਇਲਾ ਰਹਿਮਤਨ ਲਿਲ ਆਲਮੀਨ। ਨਾਰੇ ਹੈਦਰੀ ਯਾ ਅਲੀ ਅਲੈਹਿ ਸਲਾਤੁ ਵਸਲਾਮ। ਮੇਰਾ ਮੌਲਾ ਤੁਹਾਨੂੰ ਰੰਗ ਲਾਵੇ। ਇਹਦੇ ਸੋਹਣੇ ਖਿਲੇ ਹੋਏ ਚਿਹਰੇ, ਆਜ਼ਾਦਾਰ ਮਾਤਮੀ ਇਮਾਮ ਹੁਸੈਨ ਅਲੈਹਿ ਸਲਾਮ ਦੇ ਮਲੰਗ ਬੈਠੇ ਹੋ। ਮੈਂ ਬਿਲਕੁਲ ਇਹ ਨਹੀਂ ਸੋਚਣਾ ਅਤੇ ਨਾ ਹੀ ਇਸ ਚੀਜ਼ ਦਾ ਇੰਤਜ਼ਾਰ ਕਰਨਾ ਹੈ ਵੀ ਤੁਸੀਂ ਬੜਾ ਬੋਲੋ,
ਨਾਰੇ ਲਾਓ, ਉਹ ਆਪਣਾ ਆਪਣਾ ਮੁਕੱਦਰ ਹੈ। ਬੜਾ ਲਾਜਪਾਲ ਦਰਵਾਜ਼ਾ ਹੈ, ਬੜਾ ਰਹਿਮਾਨ ਦਰਵਾਜ਼ਾ ਹੈ, ਬੜਾ ਰਹੀਮ ਦਰਵਾਜ਼ਾ ਹੈ। ਨੀਯਤ ਗੈਰਤ ਨਾਲ ਬੰਦਾ ਆ ਜਾਵੇ, ਬੇਸ਼ੱਕ ਇਤਨਾ ਅਤਾ ਕਰ ਦੇਣ, ਇਤਨਾ ਅਤਾ ਕਰ ਦੇਣ ਕਿ ਬੰਦਾ ਆਪ ਦੇਵਣ ਦੇ ਕਾਬਲ ਹੋ ਜਾਂਦਾ ਹੈ। ਜਿਸ ਸ਼ਹਿਨਸ਼ਾਹ ਦੀ ਜ਼ਿਕਰ ਚਾਹਿਓ, ਜਿਸ ਸ਼ਹਿਨਸ਼ਾਹ ਦੀ ਮਜਲਿਸ ਚਾਹਿਓ, ਕਿਹੜਾ ਵੱਡਾ ਲਾਜਪਾਲ ਹੈ। ਲੋਗੋ ਪੁਰਾਣ ਪਾਕ ਹੈ ਕਾਰੀ ਹੁਸੈਨ ਕਾ। ਇਹ ਜਿਵੇਂ ਵਾਹ ਵਾਹ ਕੀਤੀ ਨੇ ਨਾ, ਜਾਂ ਤਾਂ ਬਿਲਕੁਲ ਖਾਮੋਸ਼ ਹੋ ਕੇ ਸੁਣਨਾ ਹੈ, ਅਤੇ ਜੇ ਵਾਹ ਵਾਹ ਕਰਨ ਤਾਂ ਬਾਬਾ ਜੀ ਦਿਲ ਕਰੇ ਨਾ, ਤਾਂ ਫਿਰ ਨਾਰਾ ਵੀ ਲਾਣੇ, ਬੋਲੋ ਹੈਦਰੀ ਲੋਗੋ ਪੁਰਾਣੇ ਪਾਕ ਹੈ ਕਾਰੀ ਹੁਸੈਨ ਕਾ। ਅਰੇ ਇਹਸਾਨ ਦੀ ਪੇ ਹੈ ਸਦਾ ਜਾਰੀ ਹੁਸੈਨ ਕਾ, ਔਰ ਸੁਣ ਤੂੰ ਖੁਦਾ ਕੇ ਫਰਿਸ਼ਤੋਂ ਕੀ ਬਾਤ ਛੋੜ, ਅਰੇ ਅੱਲਾਹ ਕਾ ਹਰ ਨਬੀ ਹੈ ਭਿਕਾਰੀ ਹੁਸੈਨ। ਮੇਰਾ ਮੌਲਾ ਤੁਹਾਨੂੰ ਰੰਗ ਲਾਵੇਣ, ਮਾਲਕ ਅਜ਼ਾਦਾਰਾਂ ਦੇ ਰਿਜ਼ਕ ਇੱਜ਼ਤ ਬਖਸ਼ਤੇ 'ਚ ਇਜ਼ਾਫਾ ਫਰਮਾਵੇਣ। ਦਰੂਦ ਪੜ੍ਹੋ ਸਾਰੇ ਆਲੇ ਮੁਹੰਮਦ ਦੀ ਜ਼ਾਤ 'ਤੇ ਬੁਲੰਦ ਆਵਾਜ਼ ਨਾਲ। ਕਸੀਦਾ ਸੁਣਾਈਏ ਸਾਰਿਆਂ ਦਾ ਦਿਲ। ਚਲੋ ਸਾਉਂਡ ਵਾਲਾ ਵੀ ਆ ਗਿਆ, ਲੈਂਦੇ ਉਹ ਮੌਲਵੀ ਸਾਹਿਬ ਨੂੰ ਵੀ ਉਹਨੇ ਲੈਂਦੇ। ਦਰੂਦ ਪੜ੍ਹੋ ਆਲੇ ਮੁਹੰਮਦ ਦੀ ਜ਼ਾਤ 'ਤੇ ਸਾਰੇ। ਬਸ ਇੱਕੋ ਹੀ ਸ਼ੇਰ ਪੜ੍ਹਨਾ, ਅਤੇ ਜੇ ਨਾ ਸੁਣਿਆ ਤਾਂ ਫਿਰ ਦੂਜਾ ਪੜ੍ਹਾਂਗੇ, ਨਹੀਂ ਤਾਂ ਮੈਂਬਰ ਛੋੜ ਦੇਵਾਂਗੇ। ਦਰੂਦ ਪੜ੍ਹੋ ਆਲੇ ਮੁਹੰਮਦ ਦੀ ਜ਼ਾਤ। ਹਾਂਜੀ, ਉਹਨੀ ਇੱਕ ਮਿਜ਼ਾਜ ਵੀ ਆਉਂਦਾ ਹੈ ਨਾ ਜ਼ਾਕਰ ਸਾਹਿਬ, ਜ਼ਰੂਰੀ ਪਰੇਸ਼ਾਨ ਤਾਂ ਨਹੀਂ ਕਰਨਾ ਕਿ ਇਹ ਪਏ ਸੋਚਣ ਵੀ ਜ਼ਾਕਰ ਸਾਹਿਬ ਛੱਡਦੇ ਹੀ ਨਹੀਂ ਪਏ। ਦਰੂਦ ਪੜ੍ਹੋ ਸਾਰੇ ਬੁਲੰਦ ਆਵਾਜ਼ ਨਾਲ, ਇੱਕ ਦਫ਼ਾ ਦਰੂਦ ਪੜ੍ਹੋ ਆਲੇ ਮੁਹੰਮਦ। ਜਹਾਂ ਬਾ ਵਫਾ ਕੀ, ਅਲਮਾ ਵਾਲੇ ਬਾਦਸ਼ਾਹ ਦਾ ਕਸੀਦਾ ਸੁਣਾਵਣ ਲੱਗਾ। ਖੈਰਾਤ ਆਲੇ ਮੁਹੰਮਦ ਦੇ ਦਰ ਤੋਂ ਆਪਣੀ ਨੀਅਤ ਦੀ ਲਵਣੀ ਹੈ। ਹਾਂ ਜਹਾਂ ਬਾ ਵਫਾ ਕੀ ਸਨਾ ਹੋ ਰਹੀ ਹੈ, ਜਹਾਂ ਬਾ ਵਫਾ ਕੀ ਸਨਾ ਹੋ ਰਹੀ ਹੈ, ਜਹਾਂ ਬਾ ਵਫਾ ਕੀ। ਕਿਬਲਾ ਸਾਹਿਬ ਆਲਮ-ਏ-ਦੀਨ ਵੀ ਮੌਜੂਦ, ਜ਼ਾਕਰੀਨ ਵੀ ਮੌਜੂਦ, ਸੈਯਦ ਮਾਤਮੀ ਮਲੰਗ ਅਜ਼ਾਦਾਰ ਮੌਜੂਦ, ਅਤੇ ਪੜ੍ਹਾਂ ਮੈਂ ਰੱਬੇ ਵਫਾ ਪਾਕ ਬਾਬੁਲ ਹਵਾਇਜ ਗਾਜ਼ੀ ਅੱਬਾਸ ਅਲਮਦਾਰ ਅਲੈਹਿ ਸਲਾਤੁ ਵਸਲਾਮ ਦੀ ਸ਼ਾਨ। ਅਤੇ ਜੇ ਮੇਰਾ ਮਿਸਰਾ ਚੰਗਾ ਹੋਵੇ ਤਾਂ ਮਵਾਲੀ ਚੁੱਪ ਕਿਵੇਂ ਰਹਿ ਸਕਦੇ ਨੇ। ਚੁੰਮਤੀ ਹੈ
ਅੱਲਾ ਹੁਸੈਨ ਬਾਦਸ਼ਾਹ ਦਾ ਰੰਗ ਲਾਵੇ ਨੇ, ਇਹ ਤੁਹਾਡੇ ਵੀ ਓਡੇ ਹੀ ਨਿੱਕੇ ਨੇ, ਮੇਰੇ ਵੀ ਓਡੇ ਹੀ ਨਿੱਕੇ ਨੇ, ਮਾਤਮੀ ਹਨ, ਇਮਾਮ ਹੁਸੈਨ ਰੰਗ ਲਾਵੇਨ, ਜਹਾਂ ਬਾ ਵਫਾ ਕੀ ਕਿਬਲਾ ਸਨਾ ਹੋ ਰਹੀ ਹੈ ਤੋ ਜੰਨਤ ਵੋ ਆ ਕਰ ਜਗ੍ਹਾ ਚੂਮਤੀ ਹੈ, ਜਹਾਂ ਬਾ ਵਫਾ ਕੀ ਸਨਾ ਹੋ ਰਹੀ ਹੈ, ਤੋ ਇਸਕੋ ਆ ਕਰ ਤਵਜੋ ਕਰਿਆ ਆ ਕਰ ਅਦਬ ਸੇ ਹਦੀਸ ਕਿਸਾ ਚੂਮਤੇ ਹੈ, ਹੁਸੈਨ ਬਾਦਸ਼ਾਹ ਦਾ ਰੰਗ ਲਾਵੇ ਨੇ, ਲਿਖਾ ਜਾਏ ਅੱਬਾਸ ਤੋ ਇਸਕੋ ਆ ਕਰ ਅਦਬ ਸੇ ਹਦੀਸੇ, ਆਰਾਮ ਨਾਲ ਬਹਿ ਜਾ, ਦਰੂਦ ਪੜਵਾ ਲੈ ਮੁਹੰਮਦ ਦੀ ਜ਼ਾਤ ਤੇ ਸਾਰੇ, ਤੇਰੀ ਖੈਰ ਹੋਵੇ, ਅੱਲਾ ਕਰੇ ਤੇਰਾ ਅੱਬਾ ਵੀ ਆਵੇ ਮਜਲਸੇ 'ਚ, ਮੈਂ ਠੀਕ ਆਖ ਰਿਹਾ ਨਾ, ਸਾਰੇ ਆਖੋ ਆਮੀਨ, ਅੱਲਾ ਕਰੇ ਉਹ ਆਸੀ ਤਾਂ ਇਹਨੂੰ ਦੱਸੇ ਕਿ ਮਜਲਸੇ 'ਚ ਬਾਣਾ ਕਿਵੇਂ, ਅਲਮ ਨੂੰ ਝੁਕਣਾ ਕਿਵੇਂ, ਅਲਮ ਦਾ ਸਲਾਮ ਕਿਵੇਂ ਕਰਨਾ ਏ, ਅਲਮ ਥੱਲੇ ਚਿਰਾਗ ਕਿਵੇਂ ਬਾਲਣੇ, ਤਵੱਜੋ ਕਰਿਆ ਯੇ ਦਰਸੇ ਵਫਾ ਹੈ ਮੈਂ ਕੈਸੇ ਕਹੂੰ ਨਾ ਕਭੀ ਬੇਵਜ਼ੂ ਇਸ ਅਲਮ ਕੋ ਨਾ ਛੂਨਾ, ਮੈਂ ਸਿਰਫ ਮਜਲਸ ਨਹੀਂ ਸੁਣਾਵਣੀ ਪੈਗਾਮ ਵੀ ਦੇਵਣਾ, ਯੇ ਦਰਸੇ ਵਫਾ ਹੈ ਮੈਂ ਕੈਸੇ ਕਹੂੰ ਨਾ ਕਭੀ ਬੇਵਜ਼ੂ ਇਸ ਅਲਮ ਕੋ ਨਾ ਛੂਨਾ, ਕੇ ਜਨ ਲੋਗੋ ਸ਼ਬੋ ਰੋਜ਼ ਆ ਕਰ ਕੇ ਜੰਨਤ ਸੇ ਲੋਗੋ ਇਸੇ ਸੈਯਦਾ ਕੀ ਦੁਆ ਚੁੰਮਤੀ ਹੈ, ਦਰੂਦ ਪੜ੍ਹੋ ਆਲੇ ਮੁਹੰਮਦ ਦੀ ਜ਼ਾਤ ਤੇ ਸਾਰੇ ਬੁਲੰਦ ਆਵਾਜ਼ ਨਾਲ, ਇੱਕ ਸ਼ੇਰ ਸੁਣਾਵਣੇ, ਉਹ ਸੈਯਦ ਬਾਦਸ਼ਾਹ ਆਖੇ ਤੇ ਬਹੁਤ ਜਲਦੀ ਦੇ ਨਾਲ ਛੋਟੀ ਜਿਹੀ ਜ਼ਿਆਦਾ ਲੰਬੀ ਨਹੀਂ ਤਸ਼ਰੀਹ ਕਰਦਾ ਕਿ ਕੂਫੇ ਦੇ ਮਿੰਬਰ 'ਤੇ ਮੌਲਾ ਅਲੀ ਅਲੈਹਿ ਸਲਾਮ ਇਹ ਦਾਅਵਾ ਕੀਤਾ ਕਿ ਪੁੱਛੋ ਪੁੱਛੋ ਦੁਨੀਆ ਵਾਲਿਓ ਮੈਂ ਅਲੀ ਤੂੰ
ਮੈਂ ਅਲੀ ਜ਼ਮੀਨ ਦੇ ਰਸਤਿਆਂ ਨਾਲੋਂ ਅਸਮਾਨਾਂ ਦੇ ਰਸਤੇ ਬਿਹਤਰ ਜਾਣਦਾ। ਮੈਂ ਅਲੀ ਫਰਸ਼ੀ ਮਖਲੂਕ ਨਾਲੋਂ ਅਰਸ਼ੀ ਮਖਲੂਕ ਨੂੰ ਬਿਹਤਰ ਜਾਣਦਾ। ਵਿੱਚ ਹਰਾਮੀ ਬੰਦਾ ਆਈ ਮੁਨਾਫੇ ਕੱਲਾ ਲਾਨਤ ਕਰੇ, ਉਸ ਆਖਿਆ ਰੋਜ਼ ਦਾਵਾ ਸੁਣ ਸੁਣ ਕੇ ਥੱਕ ਗਏ ਅਤੇ ਅੱਜ ਮੌਲਾ ਅਲੀ ਨੂੰ ਅਜ਼ਮਾਈਏ। ਉਹ ਸੰਗਤ ਦਿਆਂ ਆਖਿਆ ਬਈ ਕਿਵੇਂ ਅਜ਼ਮਾਈਏ? ਉਸ ਆਖਿਆ ਸਾਡੇ 'ਚੋਂ ਇੱਕ ਬੰਦਾ ਮਰ ਜਾਏ, ਉਹਨੂੰ ਲੈ ਚੱਲਣੇ ਆ ਸਾਹਮਣੇ ਅਤੇ ਜਾ ਕੇ ਆਖਾਂਗੇ ਕਿ ਸਰਕਾਰ ਸਾਡਾ ਬੰਦਾ ਮਰ ਗਿਆ, ਇਹਦਾ ਜਨਾਜ਼ਾ ਪੜਾਓ। ਉਹ ਜਨਾਜ਼ਾ ਪੜਾ ਦੇ ਸਨ, ਥੋੜ੍ਹਾ ਜਿਹਾ ਦੂਰ ਜਾ ਕੇ ਉਠਾ ਕੇ ਬੰਦਾ ਸਾਹਮਣੇ ਲੈ ਜਾਂਦੇ ਅਤੇ ਆਖਾਂਦੇ ਤੁਸੀਂ ਤਾਂ ਦਾਵਾ ਕਰਦੇ ਹੋ ਮੈਂ ਜ਼ਮੀਨ ਵਾਲਿਆਂ ਨਾਲੋਂ ਅਸਮਾਨ ਵਾਲਿਆਂ ਨੂੰ ਬਿਹਤਰ ਜਾਣਦਾ, ਅਤੇ ਪਤਾ ਤੁਹਾਨੂੰ ਇਹ ਨਹੀਂ ਲੱਗਾ ਤੁਸੀਂ ਜ਼ਿੰਦਾ ਦਾ ਜਨਾਜ਼ਾ ਪੜਾ ਛੋੜਿਆ ਹੈ? ਉਹ ਬੰਦਾ ਸਰਕਾਰ ਕੋਲ ਤਿਆਰ ਕਰਦੇ ਕਰਦੇ ਉਸ ਆਖਿਆ ਗੱਲ ਸੁਣੋ, ਸਾਰੇ ਮਸ਼ਵਰਾ ਦਿੰਦੇ ਹੋ ਜਨਾਜ਼ਾ ਕਿੰਨੇ ਬਣਨਾ ਹੈ? ਉਹਨਾਂ ਆਖਿਆ ਗੱਲ ਤੂੰ ਛੇੜੀਏ ਅਤੇ ਜਨਾਜ਼ਾ ਵੀ ਤੂੰ ਹੀ ਬਣ ਜਾ। ਉਹ ਜਨਾਜ਼ਾ ਬਣ ਗਿਆ, ਚਾਹ ਕੇ ਲੈ ਗਏ, ਸਰਕਾਰ ਸਾਡਾ ਬੰਦਾ ਮਰ ਗਿਆ, ਇਸ ਦੇ ਦਿਲ 'ਚ ਹਸਰਤ ਆਈ ਵੀ ਜਨਾਜ਼ਾ ਤੁਸੀਂ ਪੜਾਓ। ਤੇਰੇ ਅਤੇ ਮੇਰੇ ਮੁਸ਼ਕਲ ਕੁਸ਼ਾ ਮੌਲਾ ਅਲੀ ਅਲੈਹਿ ਸਲਾਤੁ ਵਸਲਾਮ ਸਲਮਾਨ ਅਲ ਮੁਸਕੁਰਾ ਕੇ ਵੇਖਿਆ, ਸਲਮਾਨ ਪੜਾਵਾਂ ਜਨਾਜ਼ਾ? ਜਨਾਬੇ ਸਲਮਾਨ ਫਰਮਾਇਆ ਮੌਲਾ ਇਹਨਾਂ ਦੀ ਜੇ ਮਰਜ਼ੀ ਹੈ ਪੜ੍ਹਾ ਛੋੜੋ। ਅਲੀ ਮੌਲਾ ਜਨਾਜ਼ਾ ਪੜ੍ਹਾਇਆ, ਉਹ ਚਾਹ ਕੇ ਟੁਰੇ ਥੋੜ੍ਹਾ ਜਿਹਾ ਦੂਰ ਗਏ, ਉਹਨਾਂ ਆਖਿਆ ਉੱਠ ਚਾਲ ਕੇ ਗੱਲ ਕਰੀਏ। ਉਹ ਵਾਪਸ ਚਲੇ ਗਏ, ਉਹ ਉਠਾਵਣ ਉੱਠੇ ਨਾ ਬਾਬਾ ਜੀ, ਉਹ ਹਿਲਾਵਣ ਹਿੱਲੇ ਨਾ। ਹੁਣ ਸਾਰੇ ਪੰਜਾਬੀਆਂ ਜਾਣਦੇ ਹੋ ਕਿ ਕੋਈ ਬੰਦਾ ਬਾਬਾ ਜੀ ਪਰੇਸ਼ਾਨੀ 'ਚ ਹੋਵੇ ਨਾ ਅਤੇ ਸੱਯਦ ਉਹ ਕੋਲ ਖਲੋ ਕੇ ਕੋਈ ਉਂਝ ਵੀ ਹੱਸਦਾ ਹੋਵੇ ਅਤੇ ਬੰਦਾ ਆਖਦੇ ਵੀ ਮੈਂ ਪਰੇਸ਼ਾਨੀ 'ਚ ਹਾਂ, ਤੈਨੂੰ ਕਿਹੜੀ ਗੱਲ ਦਾ ਹੱਸ ਹੈ? ਉਹ ਜਨਾਬ ਸਲਮਾਨ ਉਹਨਾਂ ਦੀ ਇਹ ਹਾਲਤ ਵੇਖ ਕੇ ਮੁਸਕਰਾਉਣਾ ਸ਼ੁਰੂ ਕੀਤਾ। ਉਹ ਬੰਦੇ ਕੋਲ ਆ ਗਏ, ਉਹਨਾਂ ਆਖਿਆ ਸਲਮਾਨ ਅਸੀਂ ਅੱਗੇ ਬੜੇ ਪਰੇਸ਼ਾਨ ਹਾਂ, ਸਾਡਾ ਬੰਦਾ ਨਹੀਂ ਉੱਠਦਾ ਪਿਆ ਅਤੇ ਤੂੰ ਹੱਸੀ ਜਾਣਾ। ਜਨਾਬ ਸਲਮਾਨ ਆਖਿਆ ਮੈਂ ਇਸੇ ਗੱਲ ਤੋਂ ਹੱਸਦਾ, ਇਸ ਉੱਠਣਾ ਵੀ ਕੋਈ ਨਹੀਂ। ਉਹ ਜਿਹੜੇ ਵੇਲੇ ਆਖਿਆ ਨਾ ਇਹ ਉੱਠਣਾ ਵੀ ਕੋਈ ਨਹੀਂ ਅਤੇ ਉਹਨਾਂ ਬੰਦਿਆਂ ਪੁੱਛਿਆ ਕਿਉਂ ਨਹੀਂ ਉੱਠਣਾ ਅਤੇ ਜਨਾਬ ਸਲਮਾਨ ਪਤਾ ਹੀ ਕਿਹੜਾ ਜਵਾਬ ਦਿੱਤੇ? ਆ ਜਿਹੜਾ ਜੱਗ ਤੂੰ ਹੀ ਵੱਖਰਾ ਨਵਾਬੇ, ਉਹ ਮੇਰਾ ਮੌਲਾ ਅਲੀ ਏ। ਸਾਰਿਆਂ ਬੋਲਣੇ ਬਈ ਹੈਦਰੀ, ਜਿਹੜਾ ਜੱਗ ਤੂੰ ਹੀ ਵੱਖਰਾ ਨਵਾਬੇ। ਕਿਬਲਾ ਜਿਹੜਾ ਜੱਗ ਤੂੰ ਵੱਖਰਾ ਨਵਾਬ ਏ, ਉਹ ਮੇਰਾ ਮੌਲਾ ਅਲੀ ਏ। ਮੈਂ ਦਲੀਲ ਦੇਵਣ ਲੱਗਾ, ਕੋਈ ਬੰਦਾ ਸਵਾਲ ਕਰ ਸਕਦਾ ਹੈ ਨਾ ਸਪੀਕਰ 'ਚ ਖੜਾ ਹੋ ਕੇ? ਤੇ ਤੂੰ ਇਹ ਦਾਵਾ ਕਰ ਰਹੇ ਜਿਹੜਾ ਜੱਗ ਤੂੰ ਵੱਖਰਾ ਨਵਾਬ ਏ, ਉਹ ਮੇਰਾ ਮੌਲਾ ਅਲੀ ਏ। ਤੇਰਾ ਮੌਲਾ ਕੋਈ ਜੱਗ ਤੋਂ ਵੱਖਰਾ ਨਵਾਬ ਏ? ਲੋ ਬਈ ਹੁਣ ਦਲੀਲ ਤੁਸੀਂ ਸੁਣਨੀ ਏ ਤੇ ਮਵਾਲੀਆਂ ਦੇ ਹਾਂ ਠਰ ਵੈਸਣ। ਹਾਂ ਜਾਂਦੇ ਚਿਹਰੇ ਨੂੰ ਤੱਕਣਾ ਸਵਾਬ ਏ, ਉਹ ਮੇਰਾ ਮੌਲਾ ਅਲੀ ਏ। ਰੁਲ ਗਈਆਂ ਇਸੇ ਅਲੀ ਬਾਦਸ਼ਾਹ ਦੀਆਂ ਧੀਆਂ, ਅੱਲਾਹ ਦੀ ਕਾਇਨਾਤ ਵਿੱਚ ਕਹਿ ਨਬੀ ਦੇ ਪੁੱਤਰ ਨਹੀਂ ਰੁੱਲੇ ਜਿਵੇਂ ਅਲੀ ਬਾਦਸ਼ਾਹ ਦੀਆਂ ਧੀਆਂ ਰੁਲ ਗਈਆਂ ਨਾ ਵਲੀ ਵਤਨ ਤੇ ਬਾਜ ਫਿਰਾਵਾਂ।
ਵਾਖੇਲ ਪੁੱਤਰ ਬਿਮਾਰ ਦੀ ਟੇਕੇ ਉਹ ਕਰਨਾ ਲਿਆ ਗੇਲ ਜ਼ਖਮੀ ਤਰੇ ਭਰ ਜਾਇਆ ਕੂ ਬੀਬੀ ਦਾ ਘਰ ਪੇ ਤੇ ਵਧੀ ਜ਼ਖਮ ਲੁਕੈਂਦੀ ਹੈ ਉਹ ਖਿਸਣੀਆਂ ਦੇ ਅੱਬਾਸ ਦੀ ਮਾਂ ਨਾ ਵੇਖੇ ਰੋਕਿਆ ਦੀ ਮਾਈਆਂ ਮਤਾ ਮਰਨ ਤੂੰ ਪਹਿਲੇ ਮਰ ਜਾਵੇ ਸਾਡੇ ਉਜੜਨ ਕੁਸੇ ਪੌਣੇ ਦੋ ਸਾਲ ਦੇ ਬਾਅਦ ਅਲੀ ਦੀਦੀ ਉਂਜਾ ਤੇ ਵੱਲੀ ਆਈ ਜਿੱਥੋਂ ਵਸਦੀ ਟੁਰੀ ਆਈ ਹਕਲ ਮਾਰ ਕੇ ਆਦੀਏ ਸੱਜਾ ਦੇ ਸਾਹਮਣੇ ਕਿਹੜਾ ਸ਼ਹਿਰ ਸੱਜਾ ਉਦ ਫਰਮਾਇਆ ਫੁੱਫੀ ਅੰਮਾ ਮੁਬਾਰਕ ਹੋਵੀ ਨਾਨੇ ਦੀ ਨਗਰੀ ਆ ਗਈ ਆਈ ਨਾਨੇ ਦੀ ਨਗਰੀ ਦਾ ਨਾਂ ਸੁਣੇ ਸ ਹਕਲ ਮਾਰ ਕੇ ਆਦੀ ਉਹ ਨਾਨੇ ਦਾ ਸ਼ਹਿਰ ਮਦੀਨਾ ਮੈਨ ਕਬੂਲ ਨਾ ਕਰੇ ਮੈਂ ਬਿਰਾ ਲੈ ਕੇ ਗਈ ਆਇਮ ਬਿਰਾ ਮਰਾ ਕੇ ਵੱਲੀਆਂ ਪੁੱਤਰ ਲੈ ਕੇ ਗਈ ਆਇਮ ਪੁੱਤਰ ਮਰਾ ਕੇ ਵੱਲੀਆਂ ਫਿਤਰਤ ਦੀ ਬਾਤ ਏ ਧੀ ਪੇਕੇ ਘਰ ਆਵੇ ਪਿਓ ਪੁੱਛੇ ਕਿਵੇਂ ਨਿਭਦੀ ਪਈ ਆਈ ਆਦੀਏ ਵੇ ਬਾਬਾ ਸੋਹਣੀ ਵਸਦੀ ਪਈਆਂ ਬਿਰਾ ਪੁੱਛਣ ਕਿਬਲਾ ਆਦੀਏ ਵੇ ਬਾਈ ਜਾਨ ਮੈਂ ਸੋਹਣੀ ਵਸਦੀ ਪਈਆਂ ਬੇਣਾ ਪੁੱਛਣ ਆਦੀਏ ਸੋਹਣੀ ਵਸਦੀ ਪਈਆਂ ਜਿਹੜੇ ਵੇਲੇ ਮਾਂ ਦੇ ਕੋਲ ਆਉਂਦੀ ਏ ਆ ਕੇ ਮਾਂ ਨੂੰ ਸਾਰੇ ਹਾਲ ਸੁਣੇਂਦੀ ਏ ਪੌਣੇ ਦੋ ਸਾਲ ਦੇ ਬਾਅਦ ਅਲੀ ਦੀਦੀ ਮਾਂ ਦੀ ਕਬਰ ਤੇ ਆਈ ਆਈ ਕੀਤਾ ਪਹਿਲਾ ਵੈਣ ਆਓ ਵਤਨ ਉੱਤੇ ਉਹ ਗੱਲ ਲੱਗ ਕੇ ਜ਼ੈਨਬ ਮਾਂ ਦੇ ਰੋ ਕੇ ਆਦੀਏ ਮੈਂ ਅਰਬ ਦੇ ਕੋਲ ਬਾਜ਼ਾਰ ਅੱਬਾਸ ਦੇ ਬਾਅਦ ਮਾਵਾਲ ਮੇਰੇ ਤੇ ਤੇਰੇ ਮੋਹਤਾਜ ਰਿਦਾ ਦੇ ਰੋ ਕੇ ਆਦੀ ਅੰਮਾ ਰਹੀਆਂ ਬੋਲਦੀ ਨਾਲ ਸ਼ਰਾਬੀ ਸਜਾਦ ਆਪਣੇ ਘਰ ਨਹੀਂ ਗਈ ਬਿਰਾ ਦੇ ਘਰ ਆਈਏ ਡੀਵੀ ਰੋਂਦੀ ਏ ਰਾਤ ਹੀ ਰੋਂਦੀ ਏ ਸਤਾਰਾਂ ਜਾਂ ਅਠਾਰਾਂ ਦਿਹਾੜਿਆਂ ਦੇ ਬਾਅਦ ਮੇਰੀ ਸੈਣ ਦੀਆਂ ਦੋਵੇਂ ਦੀਆਂ ਟੁਰਦੀਆਂ ਹੋਈਆਂ ਸੱਜਾਦ ਦੇ ਕੋਲ ਆਈਆਂ ਸੱਜਾਦ ਸਾਡਾ ਸਲਾਮ ਹੋਵੀ ਬਹਿਣੀ ਬਿਸਮਿਲਾ ਮੇਰਾ ਵੀ ਸਲਾਮ ਹੋਵੇ ਮਸਨਦ ਹਾਜ਼ਰ ਆਦੀਆਂ ਬਹਿਣਾ ਬਣ ਕੇ ਨਹੀਂ ਸਵਾਲਣਾ ਬਣ ਕੇ ਆਈਆਂ ਮੇਰੇ ਇਮਾਮ ਫਰਮਾਇਆ ਬਹਿਣੀ ਸੋਚ ਕੇ ਮੰਗੇ ਕਰਬਲਾ ਦੇ ਵਿੱਚ ਮੁਸਲਮਾਨਾਂ ਅਜੀਬ ਰੰਗ ਨਾਲ ਲੁੱਟਿਆ ਆ ਟੁਰਦੀਆਂ ਹੋਈਆਂ ਬਿਰਾ ਦੇ ਕੋਲ ਆਈਆਂ ਆਦੀਆਂ ਸੱਜਾਦ ਸਾਡਾ ਦਿਲ ਚਾਹੁੰਦਾ ਅੱਜ ਅਸਾਂ ਆਪਣੀ ਅਮੜੀ ਕੋ ਘਰ ਗਿਣ ਵੰਜਾ ਘਰ ਗਿਣ ਵੈਸਾਂ ਵੰਜ ਕੇ ਮਾਂ ਦਾ ਸਰ ਧੋਏ ਸਾਂ ਇਹ ਗੱਲਾਂ ਕਹਿ ਸੁਣੀਆਂ ਸਜਾਦ ਤੇ ਵਿਛੋੜੇ ਦੀ ਮਲਕਾ ਸਜਾਦ ਬਾਂਦਾ ਬਾਂਦਾ ਮਿੱਟੀਆਂ ਤੇ ਬਹਿ ਗਈਏ ਉੱਠੇ ਤੇ ਚਾਚੇ ਅੱਬਾ ਉਸ ਦੇ ਦਰਵਾਜ਼ੇ ਤੇ ਆਏ ਇਵੇਂ ਕੁੰਡੇ 'ਚ ਹੱਥ ਪਾਇਆ ਇਸ ਹਕਲ ਮਾਰ ਕੇ ਆਦੇ ਤੋਰੀ ਬਹਿ
ਭੈਣ ਪਈ ਤੁਰਦੀ ਏ, ਸ਼ਰੀਫ ਦੀਆਂ ਨੂੰ ਖਾਲੀ ਨਹੀਂ ਵਲੇਂਦੇ। ਮੈਨੂੰ ਦੱਸੋ ਤੁਹਾਡੀ ਭੈਣ ਨੂੰ ਕਿਵੇਂ ਟੋਰਾਂ, ਵਿਛੋੜੇ ਦੀ ਮਲਕਾ ਅਕਬਰ ਦੇ ਵੰਡੇ ਦੀ ਭੈਣ ਟੁਰਦੀ ਹੋਈ ਆਪਣੇ ਹੁਜਰੇ ਚ ਆਈਏ। ਸੰਦੂਕ ਖੋਲੇ ਕਈ ਸ਼ੈ ਕੱਢ ਕੇ ਹਾਂ ਨਾਲ ਲਾ ਕੇ ਟੁਰ ਪਈਏ, ਸਜਾਦ ਕਰੀਬ ਆਈਏ, ਹਕਲ ਮਾਰ ਕੇ ਆਦੀਏ ਸਜਾਦ, ਵੇਸ਼ਾਲਾ ਭੈਣ ਮਰ ਵਹੀ ਰੋਂਦਾ ਕਿਉਂ ਏ, ਭੈਣਾ ਤੂੰ ਫਿਰਾਵਾਂ ਦਾ ਰੋਵਣ ਬਰਦਾਸ਼ਤ ਨਹੀਂ ਆਉਂਦਾ। ਇਮਾਮ ਫਰਮਾਇਆ ਭੈਣ ਫੁੱਫੀ ਆਪਣੇ ਘਰ ਟੁਰੀ ਵਹਿੰਦੀ ਏ, ਮੈਂ ਫੁੱਫੀ ਨੂੰ ਕਿਵੇਂ ਟੋਰਾਂ, ਰੋ ਕੇ ਆਦੀਏ ਮਹਿਸੂਸ ਨਾ ਕਰ ਮੇਰੀ ਜ਼ਿੰਦਗੀ ਵਿੱਚ, ਤੇ ਰੋ ਅਰਜ਼ ਕੀਤਾ ਸੁਗਰਾਏ, ਰੋ ਕੇ ਆਦੀਏ ਹੇਲੀ ਦੁਰ ਹਾਜ਼ਰ ਮੈਂ ਉਜੜੀ ਖਿਨ ਆਪਣਾ ਨਿਭਾ। ਸ਼ਾਦੀ ਕੀਤੇ ਤੇ ਮਤਾਂ ਅਕਬਰ ਸਿਹਰੇ ਪਾਵੇ, ਜਿਹਦੇ ਮਸਲਾਂ ਦੇ ਮਰ ਵੀਰ ਆਦੀਏ ਮੇਰੀ ਮੱਲਤ ਆਈ, ਮੈਂ ਅਕਬਰ ਨੂੰ ਮਹਿੰਦੀ ਲੈ ਸਾਂ, ਮੈਂ ਬਿਰਾਦ ਪੱਲੂ ਬੰਨਣਾ।